ਇੱਕ ਖਿਡਾਰੀ ਦੇ ਵੱਲੋਂ ਗਨਮੈਨ ਲੈਣ ਦੇ ਲਈ ਇੱਕ ਵੱਡੀ ਸਾਜ਼ਿਸ਼ ਰਚੀ ਗਈ। ਦਰਸਲ ਕਿਹਾ ਜਾ ਰਿਹਾ ਕਿ ਉਸਨੇ ਆਪਣੇ ਨਾਲ ਦੇ ਹੀ ਖਿਡਾਰੀ ਤੋਂ ਖੁਦ ਨੂੰ ਧਮਕੀ ਭਰੀ ਕੋਲ ਕਰਵਾਈ ਅਤੇ ਜਾ ਕੇ ਖੁਦ ਹੀ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਤੇ ਉਸਦੇ ਵਿੱਚ ਕਿਹਾ ਕਿ ਉਸਨੂੰ ਫਿਰੌਤੀ ਅਤੇ ਧਮਕੀ ਭਰੀ ਕੋਲ ਆਈ ਹੈ ਜਿਸ ਦੇ ਕਾਰਨ ਉਸਨੂੰ ਇੱਕ ਗਨਮੈਨ ਦਿੱਤਾ ਜਾਵੇ। ਤਾਂ ਦੱਸ ਦਈਏ ਕਿ ਮਾਮਲਾ ਖੰਨਾ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਖਿਡਾਰੀ ਨੇ ਗਨਮੈਨ ਲੈਣ ਦੇ ਲਈ ਖੁਦ ਹੀ ਵੱਡੀ ਸਾਜ਼ਿਸ਼ ਰਚ ਦਿੱਤੀ। ਹਾਲਾਂਕਿ ਜਾਂਚ ਦੇ ਵਿੱਚ ਪੁਲਿਸ ਨੇ ਖੁਲਾਸਾ ਕੀਤਾ ਕਿ ਉਸਨੇ ਆਪਣੇ ਨਾਲ ਦੇ ਹੀ ਇੱਕ ਖਿਡਾਰੀ ਜਿਸ ਦੇ ਕੋਲ ਵਿਦੇਸ਼ੀ ਨੰਬਰ ਚੱਲਦਾ ਸੀ ਉਸ ਤੋਂ ਆਪਣੇ ਆਪ ਨੂੰ ਧਮਕੀ ਭਰੀ ਅਤੇ ਫਿਰੌਤੀ ਵਾਲੀ ਕੋਲ ਕਰਵਾਈ ਜਿਸ ਤੋਂ ਬਾਅਦ ਉਸਨੇ ਖੁਦ ਹੀ ਜਾ ਕੇ ਪੁਲਿਸ ਨੂੰ ਇਸਦੀ ਸ਼ਿਕਾਇਤ ਵੀ ਦੇ ਦਿੱਤੀ ਹੈ। ਫਿਲਹਾਲ ਮੁਲਜ਼ਮ ਫਰਾਰ ਦੱਸਿਆ ਜਾ ਰਿਹਾ ਤੇ ਮਾਮਲਾ ਖੰਨੇ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਕਰਨਵੀਰ ਸਿੰਘ ਖਿਡਾਰੀ ਦੇ ਵੱਲੋਂ ਜੋ ਕਿ ਜਿਮ ਜਾਂਦਾ ਸੀ ਅਤੇ ਉੱਥੇ ਉਸਦੀ ਦੋਸਤੀ ਇੱਕ ਲਵਪ੍ਰੀਤ ਨਾਮਕ ਸ਼ਖਸ ਦੇ ਨਾਲ ਹੋ ਜਾਂਦੀ ਹੈ। ਕਰਨਵੀਰ ਜੋ ਹੈ ਉਹ ਕੋਈ ਗਨਮੈਨ ਲੈਣਾ ਚਾਹੁੰਦਾ ਆਪਣੇ ਨਾਲ ਤਾਂ ਉਸਦੇ ਵੱਲੋਂ ਇੱਕ ਸਾਜ਼ਿਸ਼ ਰਚੀ ਜਾਂਦੀ ਹੈ। ਲਵਪ੍ਰੀਤ ਦੇ ਉੱਤੇ ਪ੍ਰੈਸ਼ਰ ਬਣਾਇਆ ਜਾਂਦਾ ਹੈ ਕਿ ਉਹ ਉਸਨੂੰ ਵਟਸਐਪ ਦੇ ਉੱਤੇ ਇੱਕ ਧਮਕੀ ਭਰੀ ਕਾਲ ਕਰੇ ਅਤੇ ਉਸਦੇ ਵਿੱਚ ਫਿਰੌਤੀ ਵੀ ਮੰਗੇ ਜਿਸ ਤੋਂ ਬਾਅਦ ਕਰਨਵੀਰ ਖੁਦ ਜਾ ਕੇ ਪੁਲਿਸ ਨੂੰ ਇਸਦੀ ਸ਼ਿਕਾਇਤ ਦਿੰਦਾ ਹੈ। ਤਾਂ ਜਦੋਂ ਪੁਲਿਸ ਦੇ ਵੱਲੋਂ ਤਕਨੀਕੀ ਤੌਰ ਦੇ ਉੱਤੇ ਬਰੀਕੀ ਦੇ ਨਾਲ ਇਸਦੀ ਜਾਂਚ ਕੀਤੀ ਜਾਂਦੀ ਹੈ ਤਾਂ ਉਸਦੇ ਵਿੱਚ ਖੁਲਾਸਾ ਹੁੰਦਾ ਹੈ ਕਿ ਕਰਨਵੀਰ ਦੇ ਵੱਲੋਂ ਖੁਦ ਹੀ ਗਨਮੈਨ ਲੈਣ ਦੇ ਲਈ ਲਵਪ੍ਰੀਤ ਦੇ ਉੱਤੇ ਪ੍ਰੈਸ਼ਰ ਪਾ ਕੇ ਉੱਤੋਂ ਕੋਲ ਕਰਵਾਈ ਜਾਂਦੀ ਹੈ ਕਿਉਂਕਿ ਲਵਪ੍ਰੀਤ ਦੇ ਕੋਲ ਇੱਕ ਵਿਦੇਸ਼ੀ ਨੰਬਰ ਚੱਲ ਰਿਹਾ ਸੀ ਅਤੇ ਉਸਦੇ ਕੋਲੋਂ ਵਟਸਐਪ ਦੇ ਉੱਤੇ ਕੋਲ ਕਰਵਾਈ ਜਾਂਦੀ ਹੈ ਅਤੇ ਫਿਰੌਤੀ ਅਤੇ ਧਮਕੀ ਦਿੱਤੀ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਕਰਨਵੀਰ ਦੀ ਭਾਲ ਕੀਤੀ ਜਾ ਰਹੀ ਹੈ। ਕੁਝ ਮਹੀਨੇ ਪਹਿਲਾਂ ਸਾਨੂੰ ਇੱਕ ਕੰਪਲੇਂਟ ਆਈ ਸੀ ਕਰਨਵੀਰ ਸਿੰਘ ਕਦੋਂ ਤੋਂ, ਜਿਸ ਨੇ ਕਿਹਾ ਸੀ ਕਿ ਮੈਨੂੰ ਇੱਕ ਐਕਸਟੋਰਸ਼ਨ ਕਾਲ ਆਈ ਹੈ। ਅਸੀਂ ਉਸਦੀ ਕੰਪਲੇਂਟ 'ਤੇ ਪ੍ਰੋਪਰ ਜਾਣ ਇਨਵੈਸਟੀਗੇਸ਼ਨ ਕੀਤੀ ਵਿਚ ਉਸ ਟੈਕਨੀਕਲ ਐਜ਼ ਵੈਲ ਐਜ਼ ਆਰ ਹਿਊਮਨ ਇਨਵੈਸਟੀਗੇਸ਼ਨ, ਜਿਸ ਸਾਨੂੰ ਪਤਾ ਲੱਗਿਆ ਕਿ ਕਰਨਵੀਰ ਸਿੰਘ ਨੇ ਖੁਦ ਹੀ ਇੱਕ ਮੁੰਡਾ ਹੈ ਜਿਸ ਨਾਮ ਹੈ ਲਵਪ੍ਰੀਤ ਸਿੰਘ ਘੜਾਨੀ, ਉਸਦੇ ਫੋਨ ਤੋਂ ਉਸ ਤੋਂ ਕਾਲ ਕਰਵਾਈ ਸੀਗੀ ਤਾਂ ਜੋ ਇਸ ਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ। ਜਦੋਂ ਅਸੀਂ ਹੋਰ ਇਨਵੈਸਟੀਗੇਸ਼ਨ ਪਤਾ ਕੀਤੀ ਤਾਂ ਇਹੀ ਸਾਹਮਣੇ ਆਇਆ, ਲਵਪ੍ਰੀਤ ਸਿੰਘ ਨੇ ਵੀ ਇਹੀ ਸਾਨੂੰ ਦੱਸਿਆ ਕਿ ਇਹਨੂੰ ਜਿੰਮ 'ਚ ਮਿਲਿਆ ਸੀਗਾ ਅਤੇ ਜਿੰਮ ਦੇ ਅੰਦਰ ਇਸਨੂੰ ਬਾਰ ਬਾਰ ਉਹ ਪਰੇਸ਼ਾਨ ਕਰ ਰਿਹਾ ਸੀ ਕਿ ਤੂੰ ਆਪਣੇ ਵਰਚੁਅਲ ਨੰਬਰ ਤੋਂ ਮੈਨੂੰ ਕਾਲ ਕਰ ਤਾਂ ਕਿ ਮੈਨੂੰ ਪੁਲਿਸ ਪ੍ਰੋਟੈਕਸ਼ਨ ਮਿਲ ਜਾਏ। ਆਫਟਰ ਇਨਵੈਸਟੀਗੇਸ਼ਨ ਆਫ ਦ ਇਨਕੁਆਇਰੀ ਦ ਫਾਈਲ ਵਾਸ ਸੈਂਡ, ਜਿਸ ਦੇ ਉੱਤੇ ਫਿਰ ਇਹਦੇ ਉੱਤੇ 182-211 IPC ਦਾ ਪਰਚਾ ਦਰਜ ਹੋਇਆ ਹੈ। ਸਰ ਜਿਹੜਾ ਕਰਨਵੀਰ ਸਿੰਘ ਹੈ ਕੌਣ ਹੈ ਜੀ? ਇਹ ਆਪਣਾ ਇੱਕ ਇੰਟਰਨੈਸ਼ਨਲ ਕਬੱਡੀ ਪਲੇਅਰ ਹੈ ਜੀ। ਨਹੀਂ ਸਰ, ਜਿਸ ਤਰ੍ਹਾਂ ਸਾਡੇ ਸੂਤਰਾਂ ਤੋਂ ਪਤਾ ਲੱਗਿਆ ਕਿ ਇਹਦਾ ਪਿਛੋਕੜ ਹੈ ਜਿਹੜਾ ਕਿ ਬਹੁਤ ਹੀ ਫੇਮਸ ਕਬੱਡੀ ਪਰਿਵਾਰ ਨਾਲ ਜੁੜਿਆ ਹੋਇਆ ਜੀ। ਇੱਕ ਸਾਡੇ ਉਰੇ ਕਦੋਂ ਦੇ ਫੇਮਸ ਕਬੱਡੀ ਪਰਿਵਾਰ ਹੈ ਦੀਨ ਦਿਆਲ ਜੀ, ਜੋ ਕਿ ਬਹੁਤ ਹੀ ਫੇਮਸ ਕਬੱਡੀ ਪਲੇਅਰ ਰਹਿ ਚੁੱਕੇ ਹਨ, ਇਹ ਉਹਨਾਂ ਦਾ ਦੋਤਾ ਹੈ ਜੀ। ਅਤੇ ਸਰ ਹੁਣ ਇਹ ਗ੍ਰਿਫਤਾਰ ਕਰ ਲਿਆ ਗਿਆ ਜੀ? ਇਹ ਹਜੇ ਭੱਜਿਆ ਹੈ, ਜਲਦੀ ਹੀ ਬਹੁਤ ਗ੍ਰਿਫਤਾਰ ਕੀਤਾ ਜਾਏਗਾ ਜੀ। ਇੱਕ ਖਿਡਾਰੀ ਦੇ ਵੱਲੋਂ ਗਨਮੈਨ ਲੈਣ ਦੇ ਲਈ ਇੱਕ ਵੱਡੀ ਸਾਜ਼ਿਸ਼ ਰਚੀ ਗਈ। ਦਰਸਲ ਕਿਹਾ ਜਾ ਰਿਹਾ ਕਿ ਉਸਨੇ ਆਪਣੇ ਨਾਲ ਦੇ ਹੀ ਖਿਡਾਰੀ ਤੋਂ ਖੁਦ ਨੂੰ ਧਮਕੀ ਭਰੀ ਕੋਲ ਕਰਵਾਈ ਅਤੇ ਜਾ ਕੇ ਖੁਦ ਹੀ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਤੇ ਉਸਦੇ ਵਿੱਚ ਕਿਹਾ ਕਿ ਉਸਨੂੰ ਫਿਰੌਤੀ ਅਤੇ ਧਮਕੀ ਭਰੀ ਕੋਲ ਆਈ ਹੈ ਜਿਸ ਦੇ ਕਾਰਨ ਉਸਨੂੰ ਇੱਕ ਗਨਮੈਨ ਦਿੱਤਾ ਜਾਵੇ। ਤਾਂ ਦੱਸ ਦਈਏ ਕਿ ਮਾਮਲਾ ਖੰਨਾ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਖਿਡਾਰੀ ਨੇ ਗਨਮੈਨ ਲੈਣ ਦੇ ਲਈ ਖੁਦ ਹੀ ਵੱਡੀ ਸਾਜ਼ਿਸ਼ ਰਚ ਦਿੱਤੀ। ਹਾਲਾਂਕਿ ਜਾਂਚ ਦੇ ਵਿੱਚ ਪੁਲਿਸ ਨੇ ਖੁਲਾਸਾ ਕੀਤਾ ਕਿ ਉਸਨੇ ਆਪਣੇ ਨਾਲ ਦੇ ਹੀ ਇੱਕ ਖਿਡਾਰੀ ਜਿਸ ਦੇ ਕੋਲ ਵਿਦੇਸ਼ੀ ਨੰਬਰ ਚੱਲਦਾ ਸੀ ਉਸ ਤੋਂ ਆਪਣੇ ਆਪ ਨੂੰ ਧਮਕੀ ਭਰੀ ਅਤੇ ਫਿਰੌਤੀ ਵਾਲੀ ਕੋਲ ਕਰਵਾਈ ਜਿਸ ਤੋਂ ਬਾਅਦ ਉਸਨੇ ਖੁਦ ਹੀ ਜਾ ਕੇ ਪੁਲਿਸ ਨੂੰ ਇਸਦੀ ਸ਼ਿਕਾਇਤ ਵੀ ਦੇ ਦਿੱਤੀ ਹੈ। ਫਿਲਹਾਲ ਮੁਲਜ਼ਮ ਫਰਾਰ ਦੱਸਿਆ ਜਾ ਰਿਹਾ ਤੇ ਮਾਮਲਾ ਖੰਨੇ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਕਰਨਵੀਰ ਸਿੰਘ ਖਿਡਾਰੀ ਦੇ ਵੱਲੋਂ ਜੋ ਕਿ ਜਿੰਮ ਜਾਂਦਾ ਸੀ ਅਤੇ ਉੱਥੇ ਉਸਦੀ ਦੋਸਤੀ ਇੱਕ ਲਵਪ੍ਰੀਤ ਨਾਮਕ ਸ਼ਖਸ ਦੇ ਨਾਲ ਹੋ ਜਾਂਦੀ ਹੈ।
ਕਰਨਵੀਰ ਜੋ ਹੈ ਉਹ ਕੋਈ ਗਨਮੈਨ ਲੈਣਾ ਚਾਹੁੰਦਾ ਆਪਣੇ ਨਾਲ, ਤਾਂ ਉਸਦੇ ਵੱਲੋਂ ਇੱਕ ਸਾਜਿਸ਼ ਰਚੀ ਜਾਂਦੀ ਹੈ। ਲਵਪ੍ਰੀਤ ਦੇ ਉੱਤੇ ਪ੍ਰੈਸ਼ਰ ਬਣਾਇਆ ਜਾਂਦਾ ਕਿ ਉਹ ਉਸਨੂੰ ਵਟਸਐਪ ਦੇ ਉੱਤੇ ਇੱਕ ਧਮਕੀ ਭਰੀ ਕਾਲ ਕਰੇ ਅਤੇ ਉਸਦੇ ਵਿੱਚ ਫਿਰੌਤੀ ਵੀ ਮੰਗੇ, ਜਿਸ ਤੋਂ ਬਾਅਦ ਕਰਨਵੀਰ ਖੁਦ ਜਾ ਕੇ ਪੁਲਿਸ ਨੂੰ ਇਸਦੀ ਸ਼ਿਕਾਇਤ ਦਿੰਦਾ। ਤਾਂ ਜਦੋਂ ਪੁਲਿਸ ਦੇ ਵੱਲੋਂ ਤਕਨੀਕੀ ਤੌਰ ਦੇ ਉੱਤੇ ਬਰੀਕੀ ਦੇ ਨਾਲ ਇਸਦੀ ਜਾਂਚ ਕੀਤੀ ਜਾਂਦੀ ਹੈ, ਤਾਂ ਉਸਦੇ ਵਿੱਚ ਖੁਲਾਸਾ ਹੁੰਦਾ ਕਿ ਕਰਨਵੀਰ ਦੇ ਵੱਲੋਂ ਖੁਦ ਹੀ ਗਨਮੈਨ ਲੈਣ ਦੇ ਲਈ ਲਵਪ੍ਰੀਤ ਦੇ ਉੱਤੇ ਪ੍ਰੈਸ਼ਰ ਪਾ ਕੇ ਉੱਤੋਂ ਕੋਲ ਕਰਵਾਈ ਜਾਂਦੀ ਹੈ, ਕਿਉਂਕਿ ਲਵਪ੍ਰੀਤ ਦੇ ਕੋਲ ਇੱਕ ਵਿਦੇਸ਼ੀ ਨੰਬਰ ਚੱਲ ਰਿਹਾ ਸੀ ਅਤੇ ਉਸਦੇ ਕੋਲੋਂ ਵਟਸਐਪ ਦੇ ਉੱਤੇ ਕੋਲ ਕਰਵਾਈ ਜਾਂਦੀ ਹੈ ਅਤੇ ਫਿਰੌਤੀ ਅਤੇ ਧਮਕੀ ਦਿੱਤੀ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਕਰਨਵੀਰ ਦੀ ਭਾਲ ਕੀਤੀ ਜਾ ਰਹੀ ਹੈ। ਕੁਛ ਮਹੀਨੇ ਪਹਿਲਾਂ ਸਾਨੂੰ ਇੱਕ ਕੰਪਲੇਂਟ ਆਈ ਸੀ ਕਰਨਵੀਰ ਸਿੰਘ ਕਦੋਂ ਤੋਂ, ਜਿਸ ਨੇ ਕਿਹਾ ਸੀ ਕਿ ਮੈਨੂੰ ਇੱਕ ਐਕਸਟੋਰਸ਼ਨ ਕਾਲ ਆਈ ਹੈ। ਅਸੀਂ ਉਸਦੀ ਕੰਪਲੇਂਟ 'ਤੇ ਪ੍ਰੋਪਰ ਜਾਣ ਇਨਵੈਸਟੀਗੇਸ਼ਨ ਕੀਤੀ, ਵਿੱਚ ਉਸ ਟੈਕਨੀਕਲ ਐਜ਼ ਵੈਲ ਐਜ਼ ਆਰ ਹਿਊਮਨ ਇਨਵੈਸਟੀਗੇਸ਼ਨ, ਜਿਸ ਸਾਨੂੰ ਪਤਾ ਲੱਗਿਆ ਕਿ ਕਰਨਵੀਰ ਸਿੰਘ ਨੇ ਖੁਦ ਹੀ ਇੱਕ ਮੁੰਡਾ ਹੈ ਜਿਸ ਨਾਮ ਹੈ ਲਵਪ੍ਰੀਤ ਸਿੰਘ ਘੜਾਨੀ, ਉਸਦੇ ਫੋਨ ਤੋਂ ਉਸ ਤੋਂ ਕਾਲ ਕਰਵਾਈ ਸੀਗੀ ਤਾਂ ਜੋ ਇਸਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ। ਜਦੋਂ ਅਸੀਂ ਹੋਰ ਇਨਵੈਸਟੀਗੇਸ਼ਨ ਪਤਾ ਕੀਤੀ ਤਾਂ ਇਹੀ ਸਾਹਮਣੇ ਆਇਆ, ਲਵਪ੍ਰੀਤ ਸਿੰਘ ਨੇ ਵੀ ਇਹੀ ਸਾਨੂੰ ਦੱਸਿਆ ਕਿ ਇਹਨੂੰ ਜਿੰਮ 'ਚ ਮਿਲਿਆ ਸੀਗਾ ਅਤੇ ਜਿੰਮ ਦੇ ਅੰਦਰ ਇਸਨੂੰ ਵਾਰ ਵਾਰ ਉਹ ਪਰੇਸ਼ਾਨ ਕਰ ਰਿਹਾ ਸੀ ਕਿ ਤੂੰ ਆਪਣੇ ਵਰਚੁਅਲ ਨੰਬਰ ਤੋਂ ਮੈਨੂੰ ਕਾਲ ਕਰ ਤਾਂ ਕਿ ਮੈਨੂੰ ਪੁਲਿਸ ਪ੍ਰੋਟੈਕਸ਼ਨ ਮਿਲ ਜਾਏ। ਆਫਟਰ ਇਨਵੈਸਟੀਗੇਸ਼ਨ ਆਫ ਦ ਇਨਕੁਆਇਰੀ ਦ ਫਾਈਲ ਵਾਸ ਸੈਂਟ, ਜਿਸ ਦੇ ਉੱਤੇ ਫਿਰ ਇਹਦੇ ਉੱਤੇ 182-211 IPC ਦਾ ਪਰਚਾ ਦਰਜ ਹੋਇਆ ਹੈ। ਸਰ ਜਿਹੜਾ ਕਰਨਵੀਰ ਸਿੰਘ ਕੌਣ ਹੈ ਜੀ? ਇਹ ਆਪਣਾ ਇੱਕ ਇੰਟਰਨੈਸ਼ਨਲ ਕਬੱਡੀ ਪਲੇਅਰ ਹੈ ਜੀ। ਨਹੀਂ ਸਰ, ਜਿਸ ਤਰ੍ਹਾਂ ਸਾਡੇ ਸੂਤਰਾਂ ਤੋਂ ਪਤਾ ਲੱਗਿਆ ਕਿ ਇਹਦਾ ਪਿਛੋਕੜ ਹੈ ਜਿਹੜਾ ਕਿ ਬਹੁਤ ਹੀ ਫੇਮਸ ਕਬੱਡੀ ਪਰਿਵਾਰ ਨਾਲ ਜੁੜਿਆ ਹੋਇਆ ਜੀ। ਇੱਕ ਸਾਡੇ ਉਰੇ ਕਦੋਂ ਦੇ ਫੇਮਸ ਕਬੱਡੀ ਪਰਿਵਾਰ ਹੈ ਦੀਨ ਦਿਆਲ ਜੀ, ਜੋ ਕਿ ਬਹੁਤ ਹੀ ਫੇਮਸ ਕਬੱਡੀ ਪਲੇਅਰ ਰਹਿ ਚੁੱਕੇ ਹਨ, ਇਹ ਉਹਨਾਂ ਦਾ ਦੋਹਤਾ ਹੈ ਜੀ। ਅਤੇ ਸਰ ਹੁਣ ਇਹ ਗ੍ਰਿਫਤਾਰ ਕਰ ਲਿਆ ਗਿਆ ਜੀ? ਇਹ ਹਜੇ ਭੱਜਿਆ ਹੈ, ਜਲਦੀ ਹੀ ਬਹੁਤ ਗ੍ਰਿਫਤਾਰ ਕੀਤਾ ਜਾਏਗਾ ਜੀ।